ਮੇਰੇ ਦੋਸਤ ਦੇ ਅੰਮੀ ਅਬੂ ਜਿਹੜੇ ਹੈਗੇ ਨੇ ਉਹ ਪਾਕਿਸਤਾਨ ਤੋਂ ਆਏ ਨੇ ਤੇ ਉੱਥੋਂ ਲੈ ਕੇ ਆਏ ਨੇ ਅੰਬਰਸਰੀਆ ਹਰੀਸਾ ਤੇ ਹਾਜੀ ਦੀ ਨਿਹਾਰੀ। ਠੀਕ ਹੈ, ਤੇ ਮੇਰੇ ਦੋਸਤ ਨੇ ਫੋਨ ਕੀਤਾ, ਕਹਿੰਦਾ ਭਾਈਜਾਨ ਫੌਰਨ ਬਰਮਿੰਗਮ ਪਹੁੰਚੋ, ਅਸੀਂ ਤੜਕਾ ਲਵਾ ਕੇ ਰੱਖੀ ਹੈ ਨਿਹਾਰੀ ਤੇ ਕੀ ਕਹਿੰਦੇ ਨੇ ਹਰੀਸਾ, ਤੇ ਫੌਰਨ ਪਹੁੰਚੋ। ਨਾਲ ਗਰਮ ਗਰਮ ਨਾਨ ਜਿਹੜੇ ਹੈਗੇ ਨੇ ਉਹ ਲਵਾਏ ਨੇ, ਤੇ ਲਾਹੌਰੀਆ ਹੋਵੇ ਤੇ ਖਾਣ ਦਾ ਸ਼ੌਕੀਨ ਨਾ ਹੋਵੇ। ਹੁਣ ਮੈਂ ਲੰਡਨੋਂ ਬਰਮਿੰਗਮ ਜਾ ਰਿਹਾ, ਤਕਰੀਬਨ 125 ਮੀਲ ਬਣਦਾ, ਜੋ ਕਿ ਬਣਦਾ 200 ਕਿਲੋਮੀਟਰ। 200 ਕਿਲੋਮੀਟਰ ਸਿਰਫ ਮੈਂ ਸਫ਼ਰ ਤੈਅ ਕਰਾਂਗਾ ਰੋਟੀ ਖਾਣ ਵਾਸਤੇ। ਵੈਸੇ ਆਪਸ ਦੀ ਗੱਲ ਹੈ, ਉਹਨੇ ਦੱਸਿਆ ਮੈਨੂੰ ਕਿ ਜਿਹੜੇ ਅੰਬ ਹੈਗੇ ਨੇ ਨਾ ਐਡੇ ਵੱਡੇ ਵੱਡੇ ਚੌਂਸਾ, ਉਹ ਵੀ ਉਹਨੇ ਨਾ ਫਰਿੱਜ 'ਚ ਲਾਏ ਨੇ। ਤੇ ਚਲੋ ਹੁਣ ਉੱਥੇ ਜਾ ਕੇ ਨਿਹਾਰੀ ਖਾਂਦੇ ਹਾਂ, ਹਰੀਸਾ ਖਾਂਦੇ ਹਾਂ, ਤੇ ਫਿਰ ਨਾਲ ਅੰਬ ਵੀ ਖਾਵਾਂਗੇ। ਚਲੋ जी, मुलाकात होती है। लो जी, जैसे आपको बताया था कि मैं जा रहे हैं बर्मिंघम जाके असी रोटी छोटी खानी है, हरीसा खाना है तो निहारी खानी है। पीछे भी एक लाहौरिया बैठा है, मैनचेस्टर तो आया है, यह भी तकरीबन 150 किलोमीटर का सफ़र तय करके आया सिर्फ रोटी खान। लाहौरिया होवे ते रोटी का शौकीन ना होवे, किवें हो सकता है। तो यह भाई जिहड़े हैगे ने ना अहमद भाई, ਇਹਨਾਂ ਦੇ ਅੰਮੀ ਅੱਬੂ ਹਰੀਸਾ ਤੇ ਨਿਹਾਰੀ ਤੇ ਪਤਾ ਨਹੀਂ ਕੀ ਲੈ ਕੇ ਆਏ ਨੇ, ਜਿਹੜੇ ਅਸੀਂ ਅੱਜ ਖਾਣ ਲੱਗੇ ਆ। ਤੇ ਉਸ ਤੋਂ ਬਾਅਦ ਅੰਬ ਚੂਪਣੇ ਨੇ ਅਸੀਂ, ਵੈਸ਼ੀ ਵਾਲਾ ਚੌਂਸਾ, ਤੇ ਤੁਹਾਨੂੰ ਦੱਸਾਂਗੇ ਕਿ ਸਾਨੂੰ ਮਜ਼ੇ ਆਏ ਨੇ ਕਿ ਨਹੀਂ। ਠੀਕ ਹੈ, ਸਟੇ ਟਿਊਨਡ। मज़ा आ गया। हरीसा भी खा लिया, निहारी भी खा ली, तो फिर 2-3 घंटे असी गप्पां गुप्पां मारते रहे। गप्पां मारन तो बाद सानूं फिर भुख लग गई। हुण असी इत्थे आए हैं जी देसी डेरा बर्मिंघम विच रेस्टोरेंट है। इत्थे आ वेखो कबाब लग रहे ने, रोटियां लग रही हैं। असी एक मिक्सड ग्रिल ऑर्डर कर लीए, तो फिर उस तो बाद चिकन कढ़ाई हुण खाने आ, तो फिर मज़े लैने आ। तुसीं भी चैक करो। मज़ा आ गया। स्वाद आ गया।